त्राकड़ी तीन तोला त्रांगण पची माछे। दिल में कुछ हुआ कुछ उनको गा रहे कुछ गुल में खुशियों की मसलत में रहने के लिए जिंदगी में कामयाबी का दोस्तों की तादाद में ये अश्वनाक और नहीं बचाने के आने जाने बढ़ने के तालबिलों का बेशक ना था ठंडे निगरानों के कानों में चाहिए नौजवानों के लिए अहम एहतियात परवाना गैर मुश्तकी तेज का शिकार होता है। ट्रावन ट्रोटरी ट्रा ट्री ट्रोटन ट्रखान ट्रकरोड़े ट्रबड़ो अद्धा कोला। ज्यादा दोस्तों से मिलाप पर के ज्यादा लेन देन यकीनी तबाही और इल्म और बतालिया नजर देने में नई मिशारी से शामिल उमंगों व कल्याण के खिले खुशबू ताला फूलों में मुरझाई हुई पत्तियों में खुशबू का हल्के गुफ्तगारी से मुख्तर तरक्की में लोगों को बैठ के दिल की गुफ्तगू का मजह देने जाने छिने टकराव टकराव बांध के नहीं इस तरह का जम्मू शबाक का जो कारी बने मजमून अच्छा ना है जिंदगी तसलसल सादा जिंदगी की शक्ल बदल देता है। एक बाजी इतने को क्लासरूम नहीं है इतने बैठा मैं तो हिकमत पढ़ने तुम की पढ़ने दो दिन कढ़ा दे तेनू मैं जो कह दिया तू अपनी जबान बंद कर ते अपनी दुकान ते चल भी यार की मैनू कह एक सूट दे दे मैं ओदा ही लिया के दे दूंगा उन्हूं यार मेरा फंक्शन कढ़ा दे यार जिदो तू पा लेना ओदा ही रहना बेटे यार मैं ऊद ला के पा लांगा ना बंदे में किस तरह खबूते मबलतरा होकर एक नयाबी शख्सी कोबने को अदाकारा है बगीचे की बगीचे की जहाँ खुशबू होती है बेशुमार झाड़ियाँ भी जोड़े में लड़कियाँ भी है ना हाय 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 जवानी के बारे में इस्तलाहात में कमाले हाजरी दिमागों में अच्छे ताले बिलम की फैसले करने चाहिए। वेखिया मेरा ताले बिलम कितने पहुँच गया मैं कहना चाचे का होने में चाहिए हिकमत पढ़ ले साढ़े बड़े चाचा जी दादा जी ताया जी हिकमत पढ़ पढ़ उन्होंने कमाल कर छड़े बस कर कर तो लोगों की जिंदगी तबाह कर दे इलम हासिल कर दे उन्होंने शोर बहुत मैं कैसे 3 महीने में ग्रेजुएशन करूंगा फिर ऐसे फिर नादरन एरिया चल जाने पहाड़ा हाँ, वो देखो क्या कर रहा है कली जूटे का बच्चा और इसमें नहीं डालते नहीं मेरे मतलब कॉल डोडे ला थोड़ी जी चाह दे दे बस है कॉल डोडे ला के थोड़ी जी चाह दे दे तैयार होते लाना तिया पिछो जा मैं तेरी दुकान से चाह उठे मिलूंगी लो जी हिकमत पढ़ लेंदा जानी खा मैं थोनू दसा मेरे ताया जी ने सब तो पहलो एक ट्यूब याद की थी नहर ते नहाने वाली नहीं अखा च पाउण वाली लेकिन ओदा वादा है सी अखां दी पा लो ओ दुकान ते है नहीं ओदी तबाही लाई जा तू मिठिया अ कप तोड़ छड़या ने कोई तुसी बैठा खलोता भी नहीं वेखदे तेरे दादा ने की तैयार कीता ओने एक ट्यूब याद कीती ओ अखां च भी पा लेंदी सी ते ओ नहर ते भी ले जांदा सी नहा भी लेंदा सी अच्छा हां जी बड़े वड्डे हकीम होए ओ पिछे भावे टांगा जो लो अच्छा भावे ओनू लैके उड जो ओदे उत्ते बह के सिनेमे दे अंदर बह वड़ के खलो के फिल्म वेख लो हाय ओदे उत्ते बह के वाशरूम च चले जाओ ਉਹਦੇ ਉੱਤੇ ਬਹਿ ਕੇ ਹੀ ਸੌਂ ਜੋ ਉਹਦੇ ਉੱਤੇ ਬਹਿ ਕੇ ਦੂਜੇ ਮੁਲਕ ਸਫ਼ਰ ਕਰ ਲਓ ਮਲਟੀਪਲ ਘੋੜਾ ਐਸਾ ਘੋੜਾ ਵੀ ਉਸਤਾਦ ਜੀ ਰਾਤ ਨੂੰ ਰੰਗ ਬਦਲਦਾ ਸੀ ਉਹਦੇ ਚ ਆਪਸ਼ਨ ਸੀ ਉਹਦੀ ਪੂਛ ਨੂੰ ਫੜ ਕੇ ਇੰਜ ਕਰੋ ਨੀਲਾ ਹੋ ਜਾਂਦਾ ਸੀ ਇੰਜ ਕਰੋ ਚਿੱਟਾ ਹੋ ਜਾਂਦਾ ਸੀ ਵਾਹ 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 ਯਕੀਨ ਕਰ ਉਹਦੇ ਖੁਰਾਂ ਦੇ ਵਿੱਚੋਂ ਲੈਟਾਂ ਨਿਕਲਦੀਆਂ ਸੀ ਵਾਹ ਵਾਹ ਹਾਂ ਕੀ ਬਾਤ ਹੈ ਔਰ ਘੋੜਾ ਔਰ ਉਹਦੇ ਉਹਦੀ ਅੱਖਾਂ ਹਾਂ ਉਹਦੀ ਅੱਖਾਂ ਸੀ ਲੀਲੀਆਂ ਉਹ ਲੀਲੀਆਂ ਲੀਲੀਆਂ ਲੀਲੀ ਨਹੀਂ ਹੁੰਦੀ ਨੀਲੀ ਹੁੰਦੀ ਹੈ ਯਾਰ ਤੇ ਕਹਿੰਦੇ ਆ ਕਿ ਉਹ ਉਹਦੇ ਪਰ ਵੀ ਨਿਕਲ ਆਉਂਦੇ ਸੀ ਘੋੜੇ ਦੇ ਜੀ ਹੋਏ ਹੋਏ ਫਿਰ ਉਸ ਤੋਂ ਬਾਅਦ ਦਾਦੇ ਜੀ ਨੇ ਖੋਤਾ ਆਜ਼ਾਦ ਕੀਤਾ
जी। अच्छा फिर? फिर वो बैठा होते चला गया नहीं बैठा, चला गया। ये जेड़ा घोड़ा याद किया या, ये चलता किन्ने क लभ जांदा? ये नहीं लभदा, ये उन्हां कुछ इक्को ही। बड़ी गल, वो अपने नाल ही लैके दफन करता उन्हां दे नाल ही असी, क्योंकि ते सारे सिस्टम उन्हां नूं समझ आउंदे सी। लो जी फिर इसे तरह साढ़े एक मामा जी होए आ। ओए इसे तरह होए? नहीं नहीं, उन्हां ने एक मसर बनाया। मसर? मसर एक ओ आप ही हांडी च बढ़ जांदा। हर एक दादे दी अपनी अपनी गल आ, लेकिन सच्चा वाकया पेश करांगे अपने दादा जी दा। दादा जी साधक सरोया साहब। ओए होए होए की होया साहब? सरोया साहब हेलीकॉप्टर बनाया जी। अच्छा ओदे थले पर लगे सी। ओहो ओ ऐर विच जांदा पिछे नूं जांदा सी। ओ उहनां ने, मैं समझ गया, हां ए टेक्निक, हां उहनां ने बना के उहनूं पुठा करता। अच्छा अच्छा अच्छा, सही गल है सही। इत्थे जी कौन आया जी? हकीम साहब। आ तेरा कप तोड़िया ही उहने। ओ मैं हकीम साहब ने तोड़े? ओ मैं नहीं तोड़े, हकीम साहब ने तोड़े। ओ परा लोकल मेरे सेट खराब करता मेरे को। मैं नहीं तोड़े, हकीम साहब ने तोड़े। बुजुर्ग ते हाथ चुक दे तेनूं, कन्न फड़न दा कह दे, मारी दा नहीं हुंदा अपने तो वड्डे नूं। चल पौने दो गज बरदा 50 मीटर दा थान। हाँ। मेरा परदादा सिर्फ नहाउण तो बाद उहदा कन्न साफ करदा सी। ओए होए ए पाजी, तुसी भी कुछ बनाया के गल्लां ही बनाईयां आ? ना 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 ना, असी ते पाजी साडे च ते ओह गल्लबात ही है नहीं। मैं हुण इक तजुर्बा कर रहा। केड़ा? मैं इक मोबाइल बना रहा। अच्छा जी। हां जी, और मोबाइल एडा वड्डा वा जिहड़ा सिर्फ छत ते पिया होएगा, बस 5 मरले दे मकान दी छत ते पूरा मोबाइल पिया होएगा। तुसी उहदे उत्ते पैरां नाल फिर के कहना वा, इंज तुसी उहदे ते नंबर मिलाउणा वा, 8 7 6 3 ते फिर तुसी करना डायल। वाह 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 वाह। ते जदों किते कटनी होवे कॉल ते ओह ऐ करके सही। हाले उहदे ते मैं कर रहा। रोटी खान तो बाद मेरे पड़दादे दी एक फूफी दा मुंडा सी। अच्छा। अच्छा। रोटी खान तो बाद उहदे किते बोटी फस गई। अच्छा। उहने भाजी ऊंट नूं गर्दन तो फड़िया जींदे नूं, अगों दी सिरी लैदा कीती ते धौण उहदी ਫਸਾ ਫਸਾ ਕੇ ਦੰਦਾਂ ਚ ਬੋਟੀ ਕੱਢ ਰਿਹਾ। ਓਏ ਯਾਰ, ਇਹ ਤਾਂ ਕੋਈ ਏਡੀ ਗੱਲ ਨਹੀਂ। ਸਾਡੇ ਵੱਡੇ ਪਹਾੜਾਂ ਨਾਲ ਕਲੀ ਜੋਟਾ ਖੇਲਦੇ ਹੁੰਦੇ ਸੀ, ਕਿ ਟੂ ਹੋ ਗਿਆ ਮਾਊਂਟ ਐਵਰੈਸਟ। ਕਿਹੋ ਜੀ ਛੋਟੀ ਗੱਲ ਕਰਦੇ? ਮੇਰੇ ਤਾਇਆ ਜੀ ਕਿਤੇ ਬੈਠੇ ਬੈਠੇ ਧੁੱਪ ਲੱਗਣੀ, ਕੰਨ ਸਾਫ ਕਰਨਾ, ਮਨਾਰੇ ਪਾਕਿਸਤਾਨ ਪੁੱਟ ਕੇ ਇੰਜ ਇੰਜ ਕੰਨ ਚ ਫੇਰ ਲੈਣਾ। ਆ ਤਾਂ ਕੁਛ ਵੀ ਨੀ, ਮੇਰੇ ਪੜਦਾਦਾ ਜੀ ਇੰਜ ਗਿੱਟਾ ਵਿੱਚ ਰੱਖ ਕੇ ਸਾਰੀ ਨਹਿਰ ਬੰਦ ਕਰਤੀ। ਯਾਰ ਮੇਰੇ ਪੜਦਾਦੇ ਦਾ ਇੱਕ ਕੀ ਸੀ, ਉਹ ਮੇਰਾ ਹਾਲ ਮਾਮੇ ਦਾ ਮੁੰਡਾ ਸੀ। ਇਹ ਖਿਆਲ ਜ਼ਰਾ ਪੱਕਾ ਕਰ ਲਓ। ਜੀ ਜੀ, ਇੱਧਰ ਉੱਧਰ ਨਾ ਹੋਏ। ਉਹ ਕਿਤੇ ਜੰਗਲ ਚੋਂ ਲੰਘਿਆ, ਇੰਨਾ ਬਹਾਦਰ, ਜੰਗਲ ਚੋਂ ਰਾਤ ਨੂੰ ਕਿਤੇ ਲੰਘਿਆ ਸਪੀਡ ਨਾਲ। ਉਹ ਜਦੋਂ ਜੰਗਲ ਪਾਰ ਕੀਤਾ, ਅੱਗੇ ਤੇਰਾ ਰੋਸ਼ਨੀ ਚ ਗਿਆ ਤੇ ਪੈਰਾਂ ਦੇ ਨਾਲ 30-35 ਹਾਥੀ ਫਸੇ ਉਹਦੇ। ਜ਼ਾਲਮ ਟੈਪ ਸੀਗਾ। ਖਾਲੀ ਸ਼ਹਿਰ ਸੀ। ਅੱਛਾ ਜੀ। ਇੱਕ ਸ਼ਹਿਰ ਸੀ ਬਿਲਕੁਲ ਖਾਲੀ, ਉੱਥੇ ਦੇ ਗੌਰਮੈਂਟ ਨੇ ਮੇਰੇ ਦਾਦੇ ਨੂੰ ਕਿਹਾ, ਪੜਦਾਦੇ ਨੂੰ, ਕਿ ਵੀ ਇਹਨੂੰ ਆਬਾਦ ਕਰ। ਉਹਨੇ ਕਿਹਾ ਲਓ ਜੀ ਮੈਨੂੰ ਸਿਰਫ 2 ਘੰਟੇ ਦੇ ਦਿਓ। ਮੇਰੇ ਦਾਦੇ ਨੇ ਹਿਸਾਬ ਲਾਇਆ ਵੀ ਕਿਹੜੇ ਕਿਹੜੇ ਸ਼ਹਿਰ ਚ ਮਹੱਲੇ ਜਿਹੜੇ ਜਰਾ ਵਿਹਲੇ ਪਏ ਨੇ। ਉਹਨੇ ਗਿਆ, ਉਹਨੇ ਉੱਥੋਂ ਮਹੱਲਾ ਚੁੱਕੇ, ਐਂ ਕਰਕੇ ਲਿਆ ਕੇ ਉਸ ਸ਼ਹਿਰ ਚ ਰੱਖਤਾ।
फिर इधर गया कि मुल्तान वाली साइड तो उतो दो महल्ले चुके हैं करके लिया को धराता। दो घंटे च मेरे दादे ने मुख्तलिफ महल्या के नाल शहर भरता, वो शहर अपना एक पग बना गल मन चाह सकते कीम साहब मेरे खालू का अब्बा ट्रक नंगना सी, ट्रक नंगन सी डिया, उन्हें इंज तां करके पुल तां करता ट्रक नंगाता। ये गल हो सकती है, ये कोड़ा वाकया नहीं है। लो जी फिर मैं थोनों एक दस दें जी, मेरे नाना जी उन्हें एक यार सी अशरफ नां दा। अच्छा, ए पलोटो ते सितारे जिन्ने भी आ सियारे सियारे जिन्ने भी आ आहो, उन्हें इंज फड़ के तली ते इंज इंज कीते करके उन्हें छड़ दिते सारे जड़े समान ते तू हुण बकवास करन आया ना, मैं तेनूं हकीकत दस रहा। नहीं नहीं सही गल, पौने दो गज बर दा 50 मीटर दा थान मेरा परदादा सिर्फ नहाउण तों बाद उहदा कन्न साफ करदा सी। ओए होए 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 होए, मन्नण चाह सकदी है हकीकत मुबनी आ। हुण मेरे ताया जी ने ऐदा सिगरट दा कौसे कया बनाती सी, दादण मादण कर दिते यार असीं कोई बच्चे आ। नहीं ते असीं बच्चे आ भी जिहड़ा इंज करके पलोटो छड़ दिता। हां बकवास करने आ, तेरियां झूठियां गल्लां दी मैं तूं साडियां सच्चियां ते भी शक करी जा रहे। मैं तां ओह गल दसी आ भी साडे पिंड दा ਉਹ ਜਿਹੜਾ ਸੀ ਉਹ ਸਤਾਰ ਨਾਂ ਦਾ ਨਾਈ ਸੀ, ਉਹਨੇ ਇੱਕ ਚੌਲ ਲਿਆ, ਜੰਜ ਵੱਧ ਗਈ ਕਿਤੇ, ਜੰਜ ਜ਼ਿਆਦਾ ਆ ਗਈ, ਕੁੜੀ ਦੀ ਜੰਜ ਸੀ, ਉਹਨੇ ਚੌਲ ਦੇ ਚੌਲ ਚ ਉਹਨੇ ਹਵਾ ਭਰੀ ਸਾਰੀ ਜੰਜ ਭਗਤਾਤੀ। ਇਹ ਮੈਂ ਅੱਗੇ ਵੀ ਸੁਣੀ, ਬਹਿ ਜਾ, ਇਹ ਤੇ ਤੇਰੇ ਦਾਦੇ ਦੀ ਨਹੀਂ ਹੈ। ਚਲੋ ਜਿਹਦੇ ਵੀ ਦਾਦੇ ਦੀ ਆ, ਤੇ ਮੇਰੇ ਵੀ ਇੱਕ ਤਾਜੀ ਦਾਦੇ ਨੇ ਤਜਰਬਾ ਕੀਤਾ ਆ। ਤਾਜੀ ਉਹਨੇ ਨਾ ਇੱਕ ਬਲਬ ਐਡਾ ਵੱਡਾ ਤਿਆਰ ਕਰਤਾ ਸੀ, ਉਹਦੇ ਤੇ ਪੂਰਾ ਟੂਰਨਾਮੈਂਟ ਹੋ ਗਿਆ ਸੀ ਇੱਕ ਬਲਬ ਤੇ। ਉਹ ਯਾਰ ਇਹ ਮੰਨਣ ਚ ਨਹੀਂ ਆਉਣ ਰਹੀ, ਯਾਨੀ ਸਾਹਿਬ ਮੇਰੇ ਦਾਦੇ ਨੇ ਬਣਾਇਆ ਦਸਤਰਖਾਨ। ਓਹੋ, ਉਹ ਦਸਤਰਖਾਨ ਏਡਾ ਵੱਡਾ ਸੀਗਾ ਕਿ ਇੰਡੀਆ ਚੋਂ ਆਵਾਜ਼ ਆਈ, ਭਾਜੀ ਅਸੀਂ ਖਾ ਲਈਆ ਇਹਨੂੰ ਲਪੇਟ ਲਓ। ਹਕੀਕਤ ਹੈ ਮੁਬਨੀ ਹਕੀਕਤ ਹੈ। ਨਹੀਂ ਮੈਂ ਮੰਨ ਲੈਣਾ ਹੈ, ਲੇਕਿਨ ਗੱਲ ਇਹ ਹੈ ਯਾਰ ਮੇਰੇ ਪੜਦਾਦੇ ਨੇ ਨਹਿਰ 'ਚ ਛਾਲ ਮਾਰੀ। ਓਏ ਓਏ ਹੋਏ, ਤਬਾਹੀ ਲੱਥ ਲਾਹੌਰੋਂ ਨੇ ਛਾਲ ਮਾਰੀ, ਉਹਨੇ ਪਹਿਲੇ ਹੱਥ ਨਾਲ ਇੰਜ ਕੀਤਾ ਨਾ ਹਾਂਜੀ ਤੇ ਦਿੱਲੀ, ਓਹੋ ਹਾਂ ਦੂਜੇ ਨਾਲ ਉਹਨੇ ਇੰਜ ਕੀਤਾ ਤੇ ਬੰਬੇ, ਹੋਰ ਫਿਰ ਉਹਨੇ ਦੋਵਾਂ ਨਾਲ ਇੰਜ ਕੀਤਾ ਤੇ ਵਾਪਸ ਫੈਸਲਾਬਾਦ, ਲਾਹੌਰ, ਕਰਾਚੀ, ਮੁਲਤਾਨ। ਇਹ ਗੱਲ ਮੰਨਣ ਚ ਆਉਂਦੀ ਹੈ ਹਕੀਕਤ ਮੁਬਨੀ ਆ। ਉੱਥੇ ਮੇਰੇ ਦਾਦਾ ਜੀ ਸਰ ਦਾਦੇ ਦੀ ਅੱਖ ਚ ਬੱਜੀ ਸੀ, ਉਦੋਂ ਮਸਲਾ ਬਣਿਆ ਸੀ। ਨਹੀਂ ਨਹੀਂ ਏਦਾਂ ਕਦੋਂ ਹੋਇਆ, ਜਦੋਂ ਜੂ ਇਹ ਕਰਕੇ ਦਿੱਲੀ ਇਹ ਕਰਕੇ ਬਨਾਰਸ ਹਰ ਸ਼ਹਿਰ ਆਉਂਦੀ ਗਈ, ਮੇਰੇ ਦਾਦਾ ਜੀ ਉੱਥੇ ਪਹੁੰਚੇ, ਉਹਨਾਂ ਫੜ ਕੇ ਨਹਿਰ ਜਿਹੜੀ ਸਾਰੀ ਇੰਜ ਕਰਕੇ ਇਹ ਗਲਾਸ ਚ ਪਾ ਦਿੱਤੀ ਗਈ। ਮੈਂ ਸਮਝ ਗਿਆ, ਜੋ ਤੁਸੀਂ ਇੰਜ ਕਰਕੇ ਬਨਾਰਸ ਲਪੇਟਿਆ ਦਿੱਲੀ ਲਪੇਟਿਆ, ਇਹਦਾ ਦਾਦਾ ਵਾਸ਼ਰੂਮ ਚ ਬੈਠਾ ਸੀ, ਤੁਸੀਂ ਹਰ ਸ਼ੱਕ ਦੀ ਸ਼ੀਟ ਲਿਆ। ਮੇਰੇ ਪੜਦਾਦੇ ਕੋਲ ਏਡੀ ਵੱਡੀ ਸਿਰਿੰਜ ਸੀ, ਸਿਰਿੰਜ ਨੀ ਹੁੰਦੀ ਆਹੋ ਟੀਕੇ ਵਾਲੀ, ਕਰਾਚੀ ਗਿਆ ਤੇ ਬੱਚੇ ਖੇਡ ਰਹੇ ਸਮੁੰਦਰ ਦੀ ਨੁੱਕਰ ਤੇ। ਅੱਛਾ, ਪੜਦਾਦੇ ਮੇਰੇ ਨੇ ਕਿਹਾ ਮੈਨੂੰ ਵੀ ਖਿਲਾਓ। ਅੱਛਾ, ਉਹਨਾਂ ਨੇ ਕਿਹਾ ਨਹੀਂ ਅਸੀਂ ਨੀ ਤੁਹਾਨੂੰ ਖਿਲਾਉਣਾ। ਮੇਰੇ ਪੜਦਾਦੇ ਨੂੰ ਗੁੱਸਾ ਜਿਹੜਾ, ਉਹਨੇ ਸਿਰਿੰਜ ਕੱਢੀ ਹੈ ਪੂਰਾ ਸਮੁੰਦਰ ਭਰ ਲਿਆ ਵਿੱਚ, ਉਹਨੇ ਕਿਹਾ ਲਓ ਖੇਡੋ। ਲੈ ਬਾਈ ਹਕੀਮ, ਇਸ ਤੋਂ ਅੱਗੇ ਕੱਖ ਨਹੀਂ ਆ। ਨਹੀਂ ਇਹ ਗੱਲ ਮੰਨਣ ਚ ਆਉਂਦੀ ਹੈ ਹਕੀਕਤ ਤੇ ਮੁਬਨੀ ਆ। ਲਓ ਵੀ ਮੇਰਾ ਤਾਰੀਖ ਤੋਂ ਰੂਹ ਖੱਟਾ ਹੋ ਗਈ, ਯਕੀਨ ਕਰ ਇਹ ਦਾਦੇ ਦੀਆਂ ਗੱਲਾਂ ਸੁਣ। ਭਾਈ ਜਾਨ ਤੁਸੀਂ ਕਦੀ ਦੇਖਿਆ ਜਿਹਦੇ ਤੋਂ ਉਹ ਵੱਡੇ ਪਕਾਨਿਆਂ ਤੋਂ ਛਾਲ ਉੱਤੋਂ ਮਾਰਦੇ ਆ, ਪੈਰਾਸ਼ੂਟ ਐਪ? ਹਾਂਜੀ, ਏਡਾ ਪਕਾਨਾ ਉੱਤੇ ਜਹਾਜ਼ ਲੈ ਕੇ ਚੜਦਾ ਸੀ, ਉਹਦੇ ਚ ਡ੍ਰਿਪ ਪੈਂਦੀ ਸੀ ਜਦੋਂ ਦਾਦਾ ਜੀ ਦੀ ਤਬੀਅਤ ਖਰਾਬ ਹੁੰਦੀ ਸੀ, ਉੱਤੋਂ ਪੈਪ ਪਾਉਂਦਾ ਸੀ ਤੇ ਥੱਲੇ ਦਾਦਾ ਜੀ ਦੇ ਤੇ ਲੱਗਦੀ ਸੀ। ਨਾਨੇ ਦਾ ਦੂਸਰਾ ਭਰਾ ਚੰਨ ਤੇ ਖਲੋਤਾ, ਉਹਨੇ ਕੰਨੀ ਦੇਣ ਡਿਆ ਸੀ। ਉਹ ਮੇਰੇ ਪੜਦਾਦੇ ਕੋਲ ਇੱਕ ਪੈਨਸਲ ਸੀ, ਕਿੱਡੀ ਕੁ ਲੰਮੀ ਪੈਨਸਲ ਹੋਏਗੀ। ਮੇਰਾ ਪੜਦਾਦਾ ਇੱਕ ਦਿਨ ਇੰਜ ਲਿਖਣ ਦਿਆ, ਇੱਕ ਜਿੰਨ ਆਇਆ ਇੰਜ ਕਰਦਾ, ਉਹਨੇ ਕਿਹਾ ਚਾਚਾ ਮੈਂ ਕੋਹ ਕਾਫ ਚ ਸਾਂ ਤੇ ਮੇਰੀ ਅੱਖ ਚ ਤੇਰੀ ਪੈਨਸਲ ਦੀ ਬੈਕ ਸਾਈਡ ਬੱਜੀ। ਓਏ ਤੋਬਾ ਮੇਰੀ ਤੋਬਾ, ਹਾਏ ਹਾਏ। ਹਾਂਜੀ, ਚੰਨ ਤਾਂ ਕਿਤੇ ਰਹਿ ਗਿਆ। ਸਾਡਾ ਇੱਕ ਰਿਸ਼ਤੇਦਾਰ ਸੀ ਪੁਰਾਣਾ, ਬੜਾ ਲੰਮਾ ਕੱਦ ਉਹਦਾ। ਇਹੀ ਇਹੀ ਗੱਲ ਵੱਡੀ ਆ ਬਸ।
ਅੱਗੇ ਰਹਿਣ, ਸਾਡੇ ਲਈ ਇਹੀ ਮੌਤ ਹੈ। ਤੇਰਾ ਵੀ ਰਿਸ਼ਤੇਦਾਰ ਹੈਗਾ ਕੋਈ, यार हकीम तू सानू भी विस्त कराउण रहा वा है ਕਿਹੜੇ ਦਾਦੇ ਲਈ ਫਿਰਦਾ ਜਾਨੀ ਸਾਹਿਬ, ਮੈਂ ਤੇਰਾ ਕਾਰਡਰ ਲੈ ਕੇ ਆਇਆ, ਕਿਸੇ ਦਾ ਕੋਈ ਪੰਪ ਸਹੀ ਕਰਨਾ ਵਾ ਤੇ ਆਉਣਾ, ਮੈਂ ਤੇਰਾ ਦੁਕਾਨ ਦਾ ਧਿਆਨ ਰੱਖਿਓ ਹੈ। ਭੀਮਾ ਮੇਰੇ ਪੜਦਾਦੇ ਨੇ ਇੱਕ ਵਾਰੀ ਨਾ ਜੰਗ ਲੱਗ ਗਈ, ਹਾਂ ਜੰਗ ਲੱਗ ਗਈ ਤੇ ਕੋਈ 26-27 ਜੀ ਸੀ ਘਰ ਦੇ ਵਿੱਚ, ਚਾਚੇ ਤਾਏ ਮੁੰਡੇ ਉਹਨਾਂ ਦੇ ਸਾਰੇ। ਅੱਛਾ, ਮੇਰੇ ਪੜਦਾਦੇ ਨੇ ਸੋਚਿਆ ਮੈਂ ਇਹਨਾਂ ਨੂੰ ਕਿੱਥੇ ਲੁਕਾਵਾਂ ਹੁਣ, ਖੁਦਾ ਨਾ ਖਾਸਤਾ ਕੋਈ ਮਸਲਾ ਨਾ ਬਣ ਜੇ। ਬਾਜ਼ਾਰੋਂ ਗਿਆ, ਉਹਨੇ ਇੱਕ ਅਖਰੋਟ ਲੈ ਕੇ ਆਇਆ, ਅਖਰੋਟ ਉਹਨੇ ਥੋੜਾ ਜਿਹਾ ਤੋੜਿਆ, ਤੋੜ ਕੇ ਸਾਰੀ ਗਿਰੀ ਕੱਢੀ, ਸਾਰੀ ਫੈਮਿਲੀ ਉਹ ਚਵਾੜਤੀ, ਵਾੜ ਕੇ ਉਹਨੇ ਲੁਕੋਤਾ ਇੱਕ ਜਗ੍ਹਾ। ਚਾਚੇ ਖਾਂ ਮੈਂ ਜ਼ਰਾ ਅੱਖ ਲਾ ਲੈਣਾ, ਅੱਲਾ ਮਾਫ਼ੀ ਦੇਵੇ, ਮੇਰਾ ਝੂਠ ਨਾ ਬੋਲੇ। ਸਾਡੇ ਵੀ ਦਾਦਾ ਜੀ ਨੇ ਇੱਕ ਬੜੀ ਵੱਡੀ ਭਾਈ ਗੱਲ ਕੀਤੀ, ਉਹਨੇ ਕਿਹਾ ਪੁੱਤਰਾ ਕੁਛ ਵੀ ਹੋ ਜੇ ਨਾ ਝੂਠ ਨਾ ਬੋਲੀ। ਤੋਬਾ ਤੋਬਾ, ਕਿੰਨੇ ਕਿੰਨੇ ਵੱਡੇ ਤੁਸੀਂ ਸੁਨਹਿਰੀ ਝੂਠ ਬੋਲਣ ਦੇ, ਤੋਬਾ ਤੋਬਾ। ਸਹੀ ਗੱਲ ਹੈ ਭਾਜੀ, ਮੇਰੇ ਪੜਦਾਦੇ ਦਾ ਜਿਹੜਾ ਇੱਕ ਮੇਰਾ ਹਲ ਮਸੇਰ ਸੀ, ਉਹ ਵਿਚਾਰਾ ਉਹਨੇ ਬੰਦਲਾਂ ਦੀ ਤਹਿ ਲਾਤੀ ਹੁਣ। ਨਹੀਂ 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 ਨਹੀਂ, ਇਹਨੇ ਦਰਿਆ ਪੁੱਠਾ ਕਰਤਾ। ਨਹੀਂ ਨਹੀਂ, ਉਹ ਫੌਤ ਹੋ ਗਿਆ ਵਿਚਾਰਾ, ਉਹ ਤੁਰਿਆ ਜਾਂਦਿਆ ਸੀ, ਕਾਲੀ ਮਿਰਚ ਨਾਲ ਉਹਦਾ ਠੇਡਾ ਲੱਗਾ ਭਾਈ, ਉਹ ਵੱਜਾ ਜਾ ਕੇ ਉਹ ਅੱਗੋਂ ਬਸ। ਓਏ ਯਾਰ ਹਕੀਮਾ, ਕਾਲੀ ਮਿਰਚ ਦਾ ਦਾਣਾ ਨਹੀਂ ਹੁੰਦਾ? ਹਾਂਜੀ ਹਾਂਜੀ, ਉਹਦਾ ਠੇਡਾ ਲੱਗ ਗਿਆ ਉਹਦਾ। ਕਾਲੀ ਮਿਰਚ ਤੇਰੀ ਤੇ ਕੋਈ ਮਾਸੀ ਦੀ ਤੀਰ ਨਹੀਂ ਲੱਗਦੀ? ਉਹ ਨਹੀਂ, ਮੇਰੀ ਜਿਹੜਾ ਸਾਂਵਲੀ ਦੀ ਮਿਰਚ ਲੱਗਦੀ ਹੋਣੀ। ਅੱਛਾ, ਓਏ ਤੇਰੇ ਦਾਦੇ ਨੇ ਨਹੀਂ ਕੁਛ ਕੀਤਾ? ਕੀਤਾ, ਇਹਦੇ ਦਾਦੇ ਨੇ ਖੁਸ਼ ਕੀਤਾ ਬਸ। ਸਹੀ ਗੱਲ, ਤੈਨੂੰ ਮਾਰਕੀਟ ਦੇ ਅਸੂਲ ਦੇ ਨਹੀਂ ਪਤਾ, ਕੰਮ ਕਰੋ ਆਪਣਾ ਤੁਸੀਂ। ਉਹ ਬੰਦੇ ਤਿਆਰੇ ਲੱਗੇ। ਓਏ ਇਹਦੇ ਦਾਦੇ ਦਾ ਤੈਨੂੰ ਮੈਂ ਦੱਸਦਾ ਕੀ ਹੋਇਆ। ਬਈ ਮਹੱਲੇ 'ਚ ਬਾਰਿਸ਼ ਹੋਈ ਤੇ ਗਟਰ ਸਾਰੇ ਉੱਬਲ ਗਏ। ਓਹੋ, ਅੱਛਾ, ਓਏ ਉੱਥੇ ਤੇ ਰੜਾਈ ਪੈ ਗਈ, ਇਹਦੇ ਦਾਦੇ ਨੇ ਡੀਕ ਲਾਈ ਆ। ਓਏ ਹੋਏ ਹੋਏ, ਓਏ ਮੇਰਾ ਦਾਦਾ ਨਹੀਂ ਸੀ, ਕਾਨੂੰਨਦਾਨ ਦਾ ਹੋਣਾ। ਓਏ ਬਸ ਇਹ ਗੱਲ ਮੈਨੂੰ ਤੁਹਾਡੀ ਤੇ ਯਕੀਨ ਆ, ਸ਼ਾਇਦ ਇਹਦੀ ਵਜ੍ਹਾ ਤੋਂ ਮੈਂ ਪਿਛਲੀਆਂ ਵੀ ਮੰਨ ਜਾ। ਲਵੀ ਉਦੋਂ ਮੱਛਰ ਕਹਿੰਦੇ ਬੜਾ ਬੜਾ ਤਗੜਾ ਮੱਛਰ ਹੁੰਦਾ ਸੀ। ਇਹ 1806-2-3-4 ਦੀ ਗੱਲ ਆ। ਇਹ 6-2 ਨਾਲ ਚੀਟੇ ਨਹੀਂ ਲੱਗਦੀਆਂ? ਇਹ ਦਾਦਾ ਜੀ ਮੇਰੇ ਮੱਛਰ ਤੇ ਬਹਿ ਕੇ ਤੇ ਕਿਤੇ ਬ੍ਰਾਜ਼ੀਲ ਚਲੇ ਗਏ। ਮੱਛਰ ਤੇ ਸਬਰ ਕਰਨਾ, ਬ੍ਰਾਜ਼ੀਲ ਆਉਂਦਿਆਂ ਦਹੀਂ ਲੈ ਕੇ ਫੁੱਫੀ ਵੱਲੋਂ ਕੈਨੇਡਾ ਚ ਹੋ ਕੇ ਨਾਲ ਉਹਨੇ ਜਾਣਾ ਕਵੇਦ, ਤਾਏ ਦੇ ਪੁੱਤ ਹੱਲ। ਉਹ ਤੇਰੇ ਦਾਦੇ ਕੋ ਇੱਕ ਮੱਛਰ ਇੱਕ ਬੰਦਾ, ਮੇਰੇ ਦਾਦੇ ਕੋ ਇੱਕ ਮੱਛਰ ਸੀ 72 ਸੀਟਰ। ਓਹੋ, ਇਹਨੋ ਵਾਲਿਆਂ ਦਾ ਮੱਛਰ ਤੇ ਇੱਕ ਸਵਾਰੀ ਉੱਤਰ ਰਹੀ, ਇੱਕ ਚੜ੍ਹ ਰਹੀ, ਇੱਕ ਉੱਤਰ ਰਹੀ, ਇੱਕ ਚੜ੍ਹ ਰਹੀ। ਲੈ ਵੀ ਮੈਂ ਉਹਦਾ ਮੱਛਰ ਵੱਡਾ ਕੀਤਾ ਸੀ, ਉਹ ਇਹਨੇ ਇੱਕ ਉੱਤੇ ਰੱਖਤਾ ਈ ਮੱਛਰ। ਇੱਕ ਨਹੀਂ 72 ਰੱਖਤੇ ਆ, ਯਾਨੀ ਮੱਛਰ ਨੂੰ ਲੋਕ ਕਹਿੰਦੇ ਸੀ ਉਹ ਚਲੇ, ਇਹ ਮੱਛਰ ਨੂੰ ਕਹਿੰਦੇ। ਭਾਈ ਜਾਨ, ਫੈਸਲਾਬਾਦੋ ਕਰਾਚੀ ਮੇਰੇ ਦਾਦੇ ਦੇ ਭੂੰਡ ਚੱਲਦੇ ਹੁੰਦੇ ਸੀ ਯਾਰ। ਜਦੋਂ ਨਵਾਂ ਨਵਾਂ ਸਰਵਿਸ ਸ਼ੁਰੂ ਕੀਤੀ ਨਾ ਭੂੰਡ ਟਰੈਵਲ, ਉਦੋਂ ਯਕੀਨ ਕਰ 4-4 ਸਵਾਰੀਆਂ ਲੈ ਕੇ ਵੀ ਭੂੰਡ ਕਰਾਚੀ ਗਏ ਨੇ ਯਾਰ। ਵਾਹ ਵਾਹ ਯਾਰ, ਮੈਂ ਕਈ ਵਾਰੀ ਦੇਖਿਆ ਫਿਰ ਜਦੋਂ ਕੰਮ ਤੁਰ ਪਿਆ ਤੇ ਭੂੰਡ ਦੇ ਪਿੱਛੇ ਸਵਾਰੀਆਂ ਲਮਕ ਕੇ ਜਾ ਰਹੀਆਂ ਨੇ। ਓ ਯਾਰ ਮਾਫੀ ਦੇ ਦੇ, ਖਬਰਾਂ ਤੇ ਆਉਣ ਡਿਆ ਵਾ ਇੱਕ ਬੱਚਾ ਭੂੰਡ ਕੇ ਨੀਚੇ ਆ ਕੇ ਜਾਂ ਬਹਕ ਹੋ ਗਿਆ। ਇਹ ਕਿੱਦਾਂ ਦੀਆਂ ਗੱਲਾਂ ਜਾਨੀ ਖਾਂ ਕਰਨ ਡਿਆ? ਓ ਯਾਰ ਜਾਣ ਦੇ, ਤੈਨੂੰ ਪਤਾ ਹੀ ਨਹੀਂ ਯਾਰ। ਅੱਲਾ ਮਾਫੀ ਦੇ ਵੀ ਤੋਬਾ, ਭੂੰਡ ਦੇ ਉੱਤੇ ਹਾਰਨ ਲੱਗਾ, ਭੁਣ ਨੂੰ ਏਦਾਂ ਹੋ ਸਕਦਾ ਵਾਲਾ ਚਾਚੇ ਖਾਂ? ਨਾ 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 ਨਾ, ਕਈ ਕਦੀ ਤੂੰ ਦੇਖਿਆ ਵੀ ਭੂੰਡ ਨਾਲ ਇੱਕ ਬੰਦਾ ਲਮਕ ਕੇ ਕਹਿ ਰਿਹਾ ਲੋਰੇ ਯਾਰ? ਏਦਾਂ ਕਿੱਥੇ ਹੁੰਦਾ ਆ ਯਾਰ? ਏਦਾਂ ਕਦੀ ਹੋ ਸਕਦਾ ਵੀ ਭੂੰਡ ਚ ਵੜ ਕੇ ਕਹੇ ਟਿੱਕੀ ਵਾਲੇ ਏਦਾਂ ਹੋ ਸਕਦਾ ਵਾਲਾ? ਕਦੀ ਵੀ ਨੀ, ਲੈਟ ਮੋੜ ਤੇ ਭੂੰਡ ਖਲੋਤਾ ਤੇ ਕਹਿ ਰਿਹਾ ਮੱਛਰ ਵਾਲੀ ਗੱਲ ਕਿਤੇ ਨਾ ਕਿਤੇ ਬਾਰੇ ਚ ਆਉਂਦੀ ਆ। ਉਦੋਂ ਪਤਾ ਕੀ ਜਵਾਨ ਲੋਕ ਸਿਰ ਸਫ਼ਰ ਕਰਦੇ ਹੁੰਦੇ ਸਨ, ਇੱਥੋਂ ਕਿਤੇ ਕਤਰ ਜਾਣਾ, ਉਹ ਤੋਂ ਕਤਰ ਤੋਂ ਅਗਲੇ ਪਿੰਡ ਕਿਤੇ ਜਾ ਕੇ ਬਾਹਰ ਬਹਿਣ ਜਾਣਾ ਸਾਡੇ ਵੱਡਿਆਂ।
ਵੱਡਿਆਂ ਨੇ ਉੱਥੋਂ ਬਾਹਰੋਂ ਹੋ ਕੇ ਆਉਣਾ, ਆਉਂਦੇ ਤੰਬਾਕੂ ਲੈ ਕੇ ਯੁਗੰਡਾ ਲਹਾਉਂਦੇ ਹੋਏ ਨੇਪਾਲ ਦੇ ਵਿੱਚੋਂ ਮਾਸੀ ਦੀ ਧੀ ਨੂੰ ਪਿਆਰ ਦੇ ਕੇ ਫਿਰ ਘਰ ਆ ਜਾਣਾ। ਲੈਦਾ ਇਹ ਤੁਹਾਡੀ ਵਾਰਾ ਜੀ, ਮੈਨੂੰ ਮੈਂ ਲੱਗਦਾ ਲੋਕ ਸੀ ਵੀ ਵੱਡੇ। ਉਹ ਨਹੀਂ ਯਾਰ, ਵੱਡੇ ਲੋਕ ਸਨ, ਤਾਕਤਵਰ ਲੋਕ ਸਨ, ਸਫ਼ਰ ਕਰਨ ਵਾਲੇ ਲੋਕ ਸਨ। ਏਦਾਂ ਤੇ ਥੋੜੀ ਸੀ ਇਹ ਭੂੰਡ ਜਨਾਬ ਲੈ ਕੇ ਤੇ ਜਿਹੜਾ ਭੂੰਡ ਜਿਹੜਾ ਟਾਈਮ ਤੇ ਪਾ ਚੜਿਆ ਹੈ। ਗੱਲਾਂ ਤੈਨੂੰ ਤੇ ਭੂੰਡ ਹੀ ਨੀ ਹਜ਼ਮ ਹੁੰਦੇ ਆ। ਮੈਂ ਕਿੱਥੋਂ ਹਜ਼ਮ, ਇੱਕ ਮੈਂ ਦਾਦਾ ਕਿਤੇ ਹਜ਼ਮ ਕਰ, ਮੈਂ 40 ਦਾਦੇ ਹਜ਼ਮ ਕਰ ਗਿਆ। ਓਏ ਅੱਲਾ ਦੇ ਆ ਬੰਦਿਆ, ਇਹ ਤੇ ਤੈਨੂੰ ਮੈਂ ਜ਼ਮੀਨੀ ਦੱਸੀ ਟਰਾਂਸਪੋਰਟ ਦਾਦੇ ਦੀ। ਪੁੱਛੋ ਜੀ, ਮੇਰੇ ਦਾਦੇ ਦੇ ਏਰੋ ਪੱਬੂ ਚੱਲਦੇ ਹੁੰਦੇ ਸੀ। ਵੇਖਿਆ ਸੀ ਹਕੀਮ? ਅੱਛਾ ਜੀ, ਇੱਕ ਮਿੰਟ। ਅੱਛਾ, ਏਰੋ ਪੱਬੂ ਚੱਲਦੇ ਹੁੰਦੇ ਸੀ, ਇਹ ਏਰੋ ਐਰੋਪਲੇਨ ਤੇ ਬਾਅਦ ਚ ਆਇਆ। ਹਾਂਜੀ ਹਾਂਜੀ, ਮੇਰੇ ਦਾਦੇ ਦੇ ਐਰੋ ਲਾਲ ਬੇਗ ਚੱਲਦੇ ਸੀ। ਲਾਲ ਬੇਗ ਨੀ ਵੱਡਾ ਯਾਰ, ਕਿੱਦਾਂ ਦੀਆਂ ਗੱਲਾਂ ਕਰਨਾ ਜਾਨੀ ਖਾਂ? ਮੈਨੂੰ ਕਤ ਮਾਰ ਦੇਣਾ। ਸਾਡੇ ਵੀ ਬੜੇ ਬੜੇ ਵੱਡੇ ਵਾਕਿਆਤ ਹੋਏ, ਲੇਕਿਨ ਅਸੀਂ ਦੱਸੇ ਨੀ। ਮੇਰਾ ਇੱਕ ਤਾਇਆ ਸੀ, ਉਹਦੀ ਨਾਲ ਗੱਲ ਕਰੀ, ਉਹ ਬੜਾ ਗੰਦਾ ਬੰਦਾ ਸੀ, ਉਹ ਮੈਨੂੰ ਪਤਾ। ਉਹ ਪੈਸੇ ਬੜੇ ਉਹਦੇ ਕੋਲ ਆਉਂਦੇ ਹੁੰਦੇ ਸੀ, ਉਹ ਰਾਤ ਨੂੰ ਆਉਂਦਾ ਸੀ, ਇੰਨੇ ਬੜੇ ਪੈਸੇ ਲੈ ਕੇ, ਮੈਨੂੰ ਪਤਾ ਉਹਦਾ। ਗੰਦੀ ਗੱਲ ਹੈ, ਸਾਡਾ ਤਾਇਆ ਮਿੱਟੀ ਕਰਤਾ ਆ। ਚੱਲ ਕੋਈ ਗੱਲ, ਆ ਜਾ ਕੇ ਸਾਰਿਆਂ ਮਿੱਟੀ ਹੋਣਾ, ਤੇਰਾ ਤਾਇਆ ਹੋ ਗਿਆ ਤੇ ਕਿਹੜੀ ਗੱਲ ਹੀ ਆ। ਚਲੋ ਯਾਰ, ਖੈਰ ਹੈ। ਪੱਬੂ ਨੀ ਜੀ ਦੀ ਗੱਲ ਕਰਨ ਡੇ ਸੀ ਆਪਾਂ, ਇਹ ਤੇਰੇ ਦਾਦੇ ਵਾਲਾ ਨੀ ਆ ਗਿਆ ਇਹਨੂੰ? ਹੋਰ ਝੂਠ ਬੋਲੋ, ਖਬਰੇ ਕਿਹੜੀ ਕਿਹੜੀ ਮਖਲੂਕ ਆਈ ਜਾਂਦੀ ਹੈ? ਸਪਾਈਡਰਮੈਨ ਉਹ ਲਾਂਤਾ ਪਾ ਰਿਹਾ ਮੇਰੇ ਤੇ, ਮੈਂ ਕਹਿੰਦਾ ਸਪਾਈਡਰ ਵੇਖ ਤਾ ਨਾ, ਉਹਨੇ ਜਾਲਾ ਮਾਰ ਦੇਣਾ ਤੇਰੇ। ਭਾਜੀ ਤੁਸੀਂ ਸਪਾਈਡਰਮੈਨ ਹੋ? ਹਾਂਜੀ। ਸਪਾਈਡਰਮੈਨ ਇੱਥੇ ਕੀ ਕਰਦਾ ਆ ਤੂੰ? ਮੈਨੂੰ ਏਜੰਟ ਛੱਡ ਗਿਆ ਜੀ। ਤੇਰਾ ਨਾਂ ਕੀ ਹੈ? ਮੇਰਾ ਨਾਂ ਰੱਖਾ। ਉਹ ਸਪਾਈਡਰਮੈਨ ਆ ਯਾਰ। ਭਾਜੀ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਨਾਲ ਕੀ ਹੋਣ ਡਿਆ ਵਾ। ਕੀ ਹੋਇਆ? ਅਮੈਰੀਕਾ ਭਾਈ ਭਾਈਆਂ ਨੇ ਵੰਡੀਆਂ ਪੈ ਗਈਆਂ। ਉੱਥੇ ਇੱਕ ਪਾਕਿਸਤਾਨੀ ਸੀ, ਮੈਨੂੰ ਕਹਿੰਦਾ ਪਾਕਿਸਤਾਨ ਚੱਲ ਮੇਰੇ ਨਾਲ, ਬੱਚੇ ਤੇਰੇ ਬੜੇ ਫੈਨ ਆ, ਤੈਨੂੰ ਅਕੈਡਮੀ ਪਾ ਕੇ ਦਊਂਗਾ, ਬੱਚਿਆਂ ਨੂੰ ਕੁਛ ਸਿਖਾਈ। ਭਾਜੀ ਉਹ ਮੈਨੂੰ ਇੱਥੇ ਲੈ ਕੇ ਮੈਨੂੰ ਇਕੱਲਿਆਂ ਹੀ ਛੱਡ ਗਿਆ। ਆਏ ਹਾਏ, ਮੇਰੇ ਕੋਲ $600 ਸੀ, ਉਹ ਵੀ ਲੈ ਗਿਆ ਭਾਜੀ। ਓਹੋ ਹੋ ਹੋ, ਇਹ ਸਪਾਈਡਰਮੈਨ ਕਿਤੇ ਗਾਜ਼ੀਆਬਾਦ ਦਾ ਭਾਜੀ? ਭਾਈ ਸਪਾਈਡਰਮੈਨ ਸਾਹਿਬ, ਤੁਸੀਂ ਇੱਥੇ ਆਏ ਕੀ ਲੈਣ? ਇੱਥੇ ਕੰਨਾ ਕੁੰਦਾ ਤੇ ਚੜੋ ਤੇ ਜਾਲੇ ਜੂਲੇ ਮਾਰ ਦੇ, ਨਿਕਲ ਜਾਓ ਵਾਪਸ। ਭਾਜੀ 3 ਮਹੀਨੇ ਹੋ ਗਏ ਆਏ ਨੂੰ, ਜਾਲੇ ਮੁੱਕ ਗਏ। ਓ ਯਾਰ ਤੂੰ ਇੱਧਰ ਮੇਰੀ ਗੱਲ ਸੁਣ, ਮੱਛੀ ਮੰਡੀ ਚੱਲ ਜਾ, ਉੱਥੋਂ ਰੀਚਾਰਜ ਕਰਾ ਲਾ ਜਾਲੇ ਆਪਣੇ। ਉਹ ਨਹੀਂ ਨਹੀਂ, ਇੱਥੋਂ ਨਹੀਂ ਹੋਣੇ ਉਹ, ਉੱਥੋਂ ਹੀ ਹੁੰਦੇ ਨੇ, ਇੱਥੇ ਕਿਤੇ ਸਾਡੇ ਮਸ਼ੀਨਾਂ ਨਹੀਂ ਲੱਗੀਆਂ। ਇੱਥੇ ਜਾਲਾ ਮਾਜਾ ਲੱਗਾ ਵਾ, ਉਹ ਸਭ ਦੇਣ ਡਏ ਆ ਉਹ। ਤੇ ਕੀ ਫਿਰ ਅੱਜ ਕੱਲ ਕਰ ਰਹੇ ਤੁਸੀਂ? ਕੱਖ ਵੀ ਨਹੀਂ, ਇੱਥੇ ਹੌਜਰੀ ਚ ਪਿਲੋ ਪਲਟਾਈ ਤੇ ਲੱਗਾ ਭਾਜੀ, ਇੱਥੇ ਪਿਲੋ ਪਲਟਾਈ ਦਾ। ਪਿਲੋ ਪਲਟਾ ਕੇ ਸਿੱਧਾ ਕਰੀਦਾ ਵਾ, ਨਾਲ ਇੱਕ ਬੰਦਾ ਸੀ ਉਹਨੂੰ ਸਿੱਧੇ ਕੀਤੇ ਪਏ ਸੀ, ਰੱਖ ਰੱਖ ਪੁੱਠੇ ਕਰੀ ਗਿਆ। ਓਹੋ, ਹੁਣ ਜਵਾਬ ਤੱਕ ਨਿਕਲ ਗਿਆ ਤੂੰ? ਨਹੀਂ ਤੂੰ, ਤੁਸੀਂ ਹੁਣ ਇੱਥੇ ਤੁਰੋ ਫਿਰੋ, ਕੰਧਾ ਛੰਦਾ ਤੇ ਚੜੋ, ਮੌਜਾ ਕਰੋ ਸੜਕ ਦਾ। ਉਹ ਭਾਜੀ ਕਿੱਦਾਂ ਚੜਾ, ਜਾਲੇ ਜੂਲੇ ਹੈ ਨੀ ਗੇ? ਜਾਲੇ ਮੋਗੇ ਕੱਖ ਵੀ ਨੀ, ਜਾਲਿਆਂ ਤੋਂ ਬਗੈਰ ਜਿਹੜੀ ਡਾਈ ਮਾਰਨੀ ਉਹ ਕੋਈ ਭਾਜੀ 3 ਫੁੱਟ ਤੇ ਨੀ ਜਾਂਦੀ। ਇੱਕ ਬੰਦੇ ਨੇ ਮੈਨੂੰ ਕਿਹਾ ਤੈਨੂੰ ਮੈਂ ਇੱਥੇ ਕਿਰਲੀਆਂ ਫੜਨ ਤੇ ਲਵਾ ਦਿੰਦਾ। ਕਿੱਥੇ? ਕਿਰਲੀਆਂ ਫੜਨ ਤੇ, ਕੰਧਾਂ ਤੇ ਚੜ ਕੇ? ਹਾਂਜੀ, ਉਹ ਕਿਰਲੀਆਂ ਕੁਰਲੀਆਂ ਕਾਹਦੀਆਂ ਫੜਨੀਆਂ ਸੀ ਭਾਜੀ? ਉਹ ਮੈਂ 2 ਕਿਰਲੀਆਂ ਫੜੀਆਂ, ਬੰਦੇ ਨੇ ਮੈਨੂੰ ਕੁੱਟਿਆ। ਕਿਉਂ? ਕਹਿੰਦਾ ਮੈਂ ਤਾਂ ਆਪ ਛੱਡੀਆਂ ਸੀਗੀਆਂ, ਤੂੰ ਇਹੀ ਫੜ ਲਈਆਂ। ਓਏ ਸਪਾਈਡਰਮੈਨ ਪੁੱਤ, ਵੇਖ ਨਾ ਤੂੰ ਆਪਣੀ ਕਬਰ 'ਚ ਪੈਣਾ, ਨਾ ਤੂੰ ਮੈਨੂੰ ਆਪਣੀ 'ਚ ਪੈਣ ਦੇਣਾ ਆ, ਇੱਥੇ ਤੇਰੇ ਹਾਲਾਤ ਇੱਦਾਂ ਹੀ ਰਹਿਣੇ ਆ। ਭਾਜੀ ਤੁਸੀਂ ਯਕੀਨ ਮੰਨੋ, ਬਸ ਦੀ ਛੱਤ 'ਤੇ ਪੈ ਕੇ ਐਵੇਂ ਰਿਹਾ, ਟਾਣਾ ਵੱਜਿਆ ਵਾ, ਦੇਖੋ ਕਿਰਾਇਆ ਵੀ ਨਹੀਂ ਹੈਗਾ ਭਾਜੀ। ਯਾਰ ਤੂੰ ਸਪਾਈਡਰਮੈਨ ਆ ਪੂਰੀ ਦੁਨੀਆ 'ਚ, ਤੂੰ ਅੱਲਾ ਦੇ ਬੰਦੇ ਮਸ਼ਹੂਰ ਆ ਵੀ, ਤੂੰ ਜਿੱਥੇ ਮਰਦੀ ਤੂੰ ਲੋਕਾਂ ਦਾ ਮਸੀਹਾ ਬਣਦਾ, ਤੂੰ ਆਪ ਮਰਿਆ ਪਿਆ, ਰੋਟੀ ਖਾਧੀ? ਰੋਟੀ ਪਾਣੀ ਕਿੰਨੀ ਦੇਰ ਹੋ ਗਈ? ਕੱਖ ਵੀ ਨੀ ਭਾਜੀ, 3 ਦਿਨ ਹੋ ਗਏ ਭੁੱਖਾ ਬੈਠਾ ਵਾ। ਮੇਰਾ ਇੱਕ ਦੋਸਤ ਵਾ ਇੱਥੇ, ਮੈਂ ਰੋਣ ਡਿਆ ਸੀ ਇਸ਼ਾਰੇ ਤੇ, ਮੇਰੇ ਤੇ ਬੜਾ ਤਰਸ ਖਾਧਾ, ਕਹਿੰਦਾ ਤੂੰ ਰੈਸਟੋਰੈਂਟ ਲੈ ਕੇ ਜਾਵਾਂ। ਭਾਜੀ ਇੱਕ ਰੈਸਟੋਰੈਂਟ ਲੈ ਗਿਆ ਵਾ ਮੈਨੂੰ, ਉੱਥੇ ਬਿਠਾ ਕੇ ਕਹਿੰਦਾ ਮੈਂ ਕਾਲ ਸੁਣ ਵਾ। ਮੈਨੂੰ ਸਮਝ ਨਹੀਂ ਉਹ ਰੈਸਟੋਰੈਂਟ ਕਿਹੜਾ ਸੀ ਭਾਜੀ, ਸਾਰੇ ਉੱਥੇ ਏਦਾਂ ਬਹਿ ਕੇ ਰੋਟੀ ਖਾਣ ਡੇ ਸੀ। ਉਹ ਸਲਾਮੀ ਤੇ ਛੱਡ ਗਿਆ ਇਹਨੂੰ ਭਾਜੀ, ਮੈਂ ਪਰੇਸ਼ਾਨ ਹੋ ਗਿਆ। ਮੈਂ ਕਿਹਾ ਮੈਨਿਊ ਲਿਆਓ, ਉਹ ਕਹਿੰਦੇ ਇੱਕੋ ਹੀ ਡਿਸ਼ ਪੱਕਦੀ ਇੱਥੇ ਭਾਜੀ। ਅੱਛਾ, ਤੂੰ ਬਾਨੋ ਮੱਕੜੀ ਦਾ ਮੁੰਡਾ ਆ? ਕਿਹਦਾ ਜੀ? ਬਾਨੋ ਮੱਕੜੀ।
अच्छा जाले वाली जड़ी है हाँ। लेकिन भाजी मैं एक गल दसा ये हालात इन्हों के आ गए आ ते फिर जेडे मसीहा वो बेचारे परेशान है आम बंदा तो बहुत परेशान होगा भाजी मैनू कल हुलक दी कॉल आई आ हुलक ਹਲਕ ਹੋਗਣ ਦੀ ਉਹ ਹਰਾ ਉੱਪਰ ਜਿਹੜਾ ਹਰੇ ਨਹੀਂ ਪਰ ਯਾਰ ਉਹ ਤੁਹਾਡਾ ਯਾਰ ਜਿਹੜਾ ਹਾਂਜੀ ਉਹ ਕਹਿੰਦੇ ਨੇਗਾ ਭਾਜੀ ਆਪਣਾ ਅੱਛਾ ਫਿਰ ਉਹ ਕਹਿੰਦਾ ਇੱਥੇ ਕੰਮ ਲਾਓ ਇੱਥੇ ਉੱਥੇ ਹਾਲਾਤ ਬਹੁਤ ਖਰਾਬ ਹੋ ਗਏ ਭਾਜੀ ਅਮਰੀਕਾ ਦੇ ਵਿੱਚ ਗਵਾਲ ਮੰਡੀਓ ਲਾਹੌਰੋਂ ਮਿਲ ਜਾਣੇ ਜਿੰਨੇ ਮਰਜ਼ੀ ਭਰਵਾ ਜਾ ਕੇ ਭਾਜੀ ਵਰਦੀ ਇਸਤਰੀ ਕਰਾਉਣੀ ਕਿੰਨੇ ਪੈਸੇ ਤੇਰੀ ਫ੍ਰੀ ਕਰ ਦਿਆਂਗਾ ਪ੍ਰਦੇਸੀ ਆਦਮੀ ਤੂੰ ਸਪੈਡਰ ਆ ਉਹ ਮੈਂ ਗਿਆ ਸੀ ਭਾਜੀ ਕਵਾਲਾਂ ਦੇ ਨਾਲ ਉਹ ਕਹਿੰਦੇ ਤਬਲੇ ਤੇ ਖਲੋਣਾ ਉਦੋਂ ਮੇਰੇ ਜਾਲੇ ਜਰਾ ਤਾਜ਼ਾ ਸੀਗਾ ਮੈਂ ਇੰਜ ਕਰਕੇ ਵਜਾਇਆ ਉਹ ਸਾਰਾ ਜਾਲੇ ਨਾਲ ਜੁੜ ਗਿਆ ਤਬਲਾ ਉਹ ਭਾਜੀ ਤੁਸੀਂ ਇੱਥੇ ਆਏ ਕੀ ਕਰਨ ਉਹ ਤੁਸੀਂ ਇੱਥੋਂ ਕਿਤੋਂ ਬੱਸ ਵੈਗਨ ਚ ਬਹਿ ਕੇ ਕਿਤੇ ਨਿਕਲ ਜਾਓ ਵਾਪਸ ਇੱਥੇ ਤੁਹਾਨੂੰ ਪਤਾ ਨੀ ਇੱਥੇ ਹਾਲਾਤ ਕੀ ਹੋਣੇ ਸਾਡੇ ਸਹੀ ਗੱਲ ਆ ਜਾਂ ਫਿਰ ਇੱਦਾਂ ਕਰੋ ਜਿੱਦਾਂ ਉੱਥੇ ਤੁਸੀਂ ਦੁਸ਼ਮਣਾਂ ਨੂੰ ਫੜਦੇ ਹੋ ਉੱਥੇ ਜਿਹੜਾ ਵਿਲਨ ਜਿਹੜੇ ਮਾਰਦੇ ਹੀਰੋ ਇੱਥੇ ਵੀ ਸਾਡੇ ਜਿਹੜੇ ਵਿਲਨ ਨੇ ਜਿਹੜੇ ਸਾਡੇ ਕੋਈ ਕੰਮ ਖਰਾਬ ਕਰਦੇ ਉਹਨਾਂ ਨੂੰ ਸਹੀ ਕਰੋ ਉਹ ਭਾਜੀ ਉੱਥੇ ਮੈਂ ਸੁਪਰ ਹੀਰੋ ਸੀਗਾ ਬੱਚੇ ਮੇਰੀ ਇੱਜ਼ਤ ਕਰਦੇ ਸੀ ਸਾਰੇ ਵੱਡੇ ਮੇਰੀ ਇੱਜ਼ਤ ਕਰਦੇ ਸੀ ਮੈਂ ਵਿਲਨ ਮਾਰਨੇ ਚੱਕ ਚੱਕ ਕੇ ਇੱਧਰ ਅਤੇ ਉੱਧਰ ਇੱਥੇ ਮੈਂ ਜਿੱਦਣ ਦਾ ਆਇਆ ਹੁਣ ਦੇਖੋ ਮੇਰਾ ਜਿਹੜਾ ਨੈਚੁਰਲ ਮੇਰਾ ਸਟਾਈਲ ਹੈ ਮੈਂ ਇਹ ਸਟਾਈਲ ਮੈਂ ਕੀਤਾ ਗਲੀ ਦੇ ਵਿੱਚ ਇੱਕ ਬੰਦੇ ਪਿੱਛੋਂ ਮੇਰੀ ਲੱਤ ਖਿੱਚਦੀ ਭਾਜੀ ਆਹ ਗੋਡੇ ਛਿੱਲੇ ਗਏ ਓਏ ਹੋਏ ਰਿਆਸਤ ਆ ਬੱਚਾ ਪਿੱਛੋਂ ਮੇਰੀ ਵਰਦੀ ਦੇ ਨਾਲ ਕਾਗਜ਼ ਬੰਨ ਗਿਆ ਮੈਂ ਇੰਜ ਕੀਤਾ ਉਹ ਪੂਛ ਬਣਾ ਗਿਆ ਪੂਛ ਜੀ ਬਣਾ ਗਿਆ ਭਾਜੀ ਇਹਨੇ ਗੱਲ ਸੁਣ ਸਪੈਡਰ ਪੁੱਤਰ 100 ਸੱਜਣ 100 ਦੁਸ਼ਮਣ ਤੂੰ ਵਾਪਸ ਟੁਰ ਜਾ ਭਾਜੀ ਜਿੱਦਣ ਇੱਥੇ ਪੈਰ ਰੱਖਿਆ ਵਾ ਮੇਰੇ ਕੋਲ ਪਤਾ ਨਹੀਂ ਕਿਹੜੀ ਗਲਤੀ ਹੋਈ ਕਿਸੇ ਨੇ ਮੇਰੇ ਜਾਲੇ ਬੰਨਤੇ ਭਾਜੀ ਮੈਂ ਇੰਜ ਕਰਦਾ ਜਾਲੇ ਆਉਂਦੇ ਨੇ ਤੈਨੂੰ ਪਾਣੀ ਆਈ ਜਾਣ ਡਿਆ ਸੁਪਰ ਹੀਰੋ ਸੀਗਾ ਲੋਕੀ ਮੇਰੀ ਇੱਜ਼ਤ ਕਰਦੇ ਮੇਰੇ ਸੈਲਫੀ ਲੈਂਦੇ ਸੀ ਇੱਥੇ ਮੈਨੂੰ ਮਾਈਆਂ ਬਿਚਾਰੀ ਕਹੀ ਜਾਂਦੇ ਸਪੈਡਰਮੈਨ ਪੁੱਤ ਤੋਂ ਆਂਡੇ ਫੜਦੀ ਸਪੈਡਰਮੈਨ ਪੁੱਤ ਵੀ ਦਹੀਂ ਫੜਦੀ ਇੱਥੇ ਜਲੀਲ ਹੋ ਗਿਆ ਵਾ ਚੰਗਾ ਤੋਂ ਕੋਈ ਖਿਦਮਤ ਖਲਕ ਕਰ ਰਹੇ ਹੋ ਇਹ ਮੈਂ ਖਿਦਮਤ ਹਲਕ ਕਰ ਲੂੰਗਾ ਉੱਧਰ ਜਾ ਕੇ ਨਹੀਂ ਤੇ ਤੂੰ ਆਪਣੀ ਕੰਪਨੀ ਬਣਾ ਸਪਾਈਡਰ ਪਾਂਡਾ ਸਹੀ ਗੱਲ ਓਏ ਮੇਰੀ ਗੱਲ ਸੁਣ ਭਰਾ ਲੱਗਦਾ ਆ ਤੂੰ ਸਪਾਈਡਰਮੈਨ ਆ ਮੇਰਾ ਹਾਂਜੀ ਇੱਜ਼ਤ ਲੱਖੀ ਨਾ ਹਜ਼ਾਰੀ ਵਾਪਸ ਟੁਰ ਜਾ ਉਹ ਵਾਪਸ ਕਿੱਦਾਂ ਜਾ ਰਹੇ ਯਾਰ ਇੱਥੇ ਕੋਈ ਕੰਮ ਸ਼ਾਮ ਕਰੇ ਸਾਨੂੰ ਵੀ ਉਹਦੀ ਲੋੜ ਆ ਚਲੋ ਕਰਾ ਲਓ ਇਹਦੇ ਇੱਥੇ ਵੀ ਉੱਡਦਾ ਫਿਰ ਇੱਥੇ ਨਹੀਂ ਉੱਡਿਆ ਤੂੰ ਭਾਜੀ ਕਿੱਦਾਂ ਉੱਡਾਂ ਕੱਖ ਵੀ ਨਹੀਂ ਉੱਧਰ ਮੈਂ ਉੱਡਦਾ ਸੀ ਮੈਨੂੰ ਪਤਾ ਸੀ ਸਾਰੇ ਰਾਸਤਿਆਂ ਦਾ ਮੇਰੇ ਕੋਲ ਆਪਣਾ ਮੈਪ ਸੀਗਾ ਆ ਥੋੜਾ ਜਿਹਾ ਉੱਡਦਾ ਪਤਾ ਨਹੀਂ ਕਿੱਧਰੋਂ ਟਾਵਰ ਆਉਂਦਾ ਮੇਰਾ ਦੋ ਵਾਰੀ ਸਿਰ ਪਾੜ ਗਿਆ ਦੇਖ ਲਓ ਜਦ ਓਹੋ ਹਾਂ ਵੱਜਾਂ ਦੋ ਵਾਰੀ ਟਾਵਰ 'ਚ ਭਾਜੀ ਯਾਰ ਸਾਡੇ ਵੀ ਬੱਚੇ ਜ਼ਰਾ ਦੇਖਣ ਤੂੰ ਇੰਜ ਜਾਲੇ ਜੂਲੇ ਮਾਰ ਕੇ ਜ਼ਰਾ ਉੱਤੇ ਥੱਲੇ ਜਾ ਜ਼ਰਾ ਇੰਜੋਏ ਹੋਵੇ ਭਾਜੀ ਮੈਨੂੰ ਮਾਫ਼ੀ ਦੇ ਦਿਓ ਓਏ ਉੱਧਰ ਮੈਂ ਉੱਡਦਾ ਸੀਗਾ ਇੰਜ ਕਰਕੇ ਮੈਂ ਕੰਧ 'ਤੇ ਜਾਲਾ ਮਾਰਨਾ ਕੰਧਾਂ ਮਜ਼ਬੂਤ ਹੈ ਫਿੱਟ ਮੈਂ ਇੰਜ ਕਰਕੇ ਉੱਡਣਾ ਚੜ੍ਹ ਜਾਣਾ ਉਹ ਭਾਜੀ ਇੱਥੇ ਵੀ ਮੈਂ ਪਤਾ ਨਹੀਂ ਉਹ ਕੋਈ ਮਾਈਦੀ 'ਚੋਂ ਕਿਸੇ ਕੱਚੀ ਬਾਦੀ ਸੀਗੀ ਮੈਂ ਇੰਜ ਕਰਕੇ ਜਾਲਾ ਮਾਰਿਆ ਮੈਂ ਇੰਜ ਕਰਕੇ ਜਾਲਾ ਖਿੱਚ ਲਊਂਗਾ ਕੰਧ ਮੇਰੇ 'ਤੇ ਆ ਗਈ ਭਾਜੀ ਯਕੀਨ ਮੰਨੋ ਮੈਂ ਤੁਹਾਨੂੰ ਵਰਦੀ ਲਾ ਕੇ ਦਿਖਾਵਾਂ ਜਿੰਨੀਆਂ ਚੋਟਾਂ ਵਾ ਚੁਬਾਰੇ ਵਿਚਾਰੇ ਇਦਾਂ ਦੇ ਟੀ ਆਰ ਗੱਡ ਰਹੇ ਨੇ ਜਾਲਾ ਮਾਰ ਕੇ ਖਿੱਚਣਾ ਉਹਦੇ ਲਗੇ ਉੱਤੇ ਆ ਜੇ ਮਾੜੀਆਂ ਕੰਧਾਂ ਆਹੋ ਭਾਜੀ ਮੈਨੂੰ ਯਕੀਨ ਮੰਨੋ ਉੱਥੇ ਮੈਂ ਜੋ ਵੀ ਕੰਮ ਕਰਦਾ ਸੀ ਮੇਰੀ ਇੱਜ਼ਤ ਹੁੰਦੀ ਸੀ ਇੱਥੇ ਮੈਂ ਕੋਈ ਕੰਮ ਕਰਦਾ ਵਾਂ ਤੇ ਅਗਲੇ ਮੈਨੂੰ ਕ੍ਰੈਡਿਟ ਦੇਣ ਦੀ ਬਜਾਏ ਜੁਗਤ ਕਰਕੇ ਚੱਲੇ ਦੇ ਮੈਂ ਕੱਲ੍ਹ ਇੱਕ ਬੱਚੇ ਦੀ ਜਾਨ ਬਚਾਈ ਆ ਮੋਟਰਸਾਈਕਲ ਤੋਂ ਪਰੇ ਕੀਤਾ ਵਾ ਉਹ ਤਾਂ ਆਪਾਂ ਕਹਿੰਦਾ ਲੈ ਤੂੰ ਬੜਾ ਕਿਤੇ ਪਹਾੜ ਢਾਤਾ ਬੜਾ ਤੇਰਾ ਤਾਲੇ ਵਰਗਾ ਮੂੰਹ ਐਦਾਂ ਕਹਿ ਕੇ ਹੋ ਗਿਆ ਭਾਜੀ ਇਹ ਫੈਸਲਾਬਾਦ ਇੱਥੇ ਇੱਦਾਂ ਜੁਗਤ ਹੁੰਦੀ ਕੁਛ ਨਹੀਂ ਹੁੰਦਾ ਤੁਸੀਂ ਇੱਧਰ ਝਾਲ ਵਾਲੀ ਸਾਈਡ ਤੇ ਕਿਤੇ ਫਿਰ ਉਹਨਾਂ ਰਾਤ ਨੂੰ ਮੈਂ ਉੱਡਿਆ ਝਾਲ ਵਾਲੀ ਸਾਈਡ ਤੇ ਭਾਜੀ ਉੱਧਰ ਘਰ ਹੀ ਇਹਨੇ ਨੀਵੇ ਆ ਉਹ ਟ੍ਰੇਨ ਆਉਣ ਡਈ ਸੀਗੀ ਭਾਜੀ ਮੇਰਾ ਉਹ ਮੇਰੀ ਟ੍ਰੇਨ 'ਚ ਵੱਜੀ ਆ ਮੇਰਾ ਉਹ ਨੁਕਸਾਨ ਹੋ ਗਿਆ ਭਾਜੀ ਪੱਠਾ ਮੇਰਾ ਖਿੱਚਿਆ ਗਿਆ ਓਏ ਹੋਏ ਸਪੈਡਰਮੈਨ ਮੇਰੇ ਕੋ $20 ਲੈ ਲਈ ਮੇਰੀ ਛੱਤ ਤੇ ਉੱਡੀ ਜਾ ਜਾ ਭਾਜੀ ਬੰਦਾ ਹੈਗਾ ਕਿ ਕਲੀ ਆਵਾਜ਼ ਹੀ ਭਰਾਈ ਹੈ ਨਹੀਂ ਬੰਦਾ ਹੈਗਾ ਜੀ ਭਾਜੀ ਅੱਛਾ ਮੈਂ ਕਹਾਂ ਬਣੀ ਆਵਾਜ਼ ਹੀ ਆਈ ਕਲੀ ਪੁੱਤ ਮੇਰੇ ਆ ਆਪਣੇ ਮਾਰ ਕੇ ਛਾਵੇਂ ਸੁੱਟ ਦੇ ਆ ਜਾ ਟੁਰ ਜਾ ਵਾਪਸ ਵਾਪਸ ਮੈਂ ਕਿੱਦਾਂ ਚੱਲ ਜਾਵਾਂ ਭਾਜੀ ਕੋਈ ਦਿਹਾੜੀਆਂ ਧੂੜੀਆਂ ਲਵਾਓ ਮੇਰੀਆਂ ਮੈਨੂੰ ਕਿਤੇ ਕੰਮ ਤੇ ਲਵਾਓ ਭਾਜੀ ਕੀ ਕੰਮ ਆਉਂਦਾ ਤੈਨੂੰ ਭਾਜੀ ਸਾਰਾ ਕੰਮ ਕਰ ਲਾਂਗੇ ਫੇਰ ਵੀ ਲਾਗਾ ਮੈਨੂੰ ਇੱਥੇ ਰਹਿਣ ਦੇ ਜਲੀਲ ਹੋਣ ਨਾ ਭਾਜੀ ਸਪਾਈਡਰ ਖਾਂ ਮੈਂ ਤੈਨੂੰ ਇੱਕ ਗੱਲ ਦੱਸਾਂ ਹਾਂਜੀ ਤਬਲਾ ਹੁੰਦਾ ਮਾੜਾ ਚੰਗਾ ਵਜਾ ਲੈਣਾ ਉਹ ਕੀ ਹੁੰਦਾ
बंदा मेरे तो भी तेज मेरे तो भी ज्यादा उड़दा सी इंज करके उड़ता फिर बच्चे एंटरटेन करा मैं इतने तेन मैं सिंध बाद कित फनलैंड या लाहौर कितने तेन लवा देना बच्चों को भी रुपये लैके उड़ उड़ के दहाया भाजी माफी दे दियो एक पार्क के वाहवा गया गया फिर रहे फैमिलियां फिर रहे मेरा एक बच्चा मैंने बड़ा सोहना लगा और मेरे कजन के बच्चे तरह का लगे मैं इंज करके बच्चे प्यार किया मैं 15-20 कुटिया कहते बच्चा कटराया करो सही गल है इतने रौला बढ़ जाता अच्छा जी मैं कहना वा जो होटल नहीं होंगे वो लोग जो करतब करते गिलास है पुठे सीधे करते जाले जुले ने पुठे सीधे करे पर साढ़े इतने एंटरटेन कराओ जरा जाले जुले मारो लोगों को जरा माहौल पता लगे भाजी मेरे जाले जिन्होंने वजह तो मेरी इज्जत सी ना मेरे दुश्मन बन गए मैं स्टाप से खड़ोता एक बस लंघी है माई कहती पुत तेरा बस रोकी मैं जाला मारिया मैं बस हमने खिंचदा और बस मैं खिंच के लगी भाजी भाजी रूसी इंजन भाजी फैसला मत कमाली लैगी मैं कुल्फियां चढ़े स्पाइडरमैन ने भी एक दे दी मैं टिक्की कभी ना टिक्की स्पाइडरमैन लाया नहीं मैनू मैं एहसास करी गया एक गल की समझ नहीं आन दी राय मौला भी कही जाता भेजे कौन जाले मार के उंटा कर दे खलो करते घंटा करते उदा खलोता सी मैं फिर मैं चील पै गई भाजी एक चील पई है तो है चील तो मसा जाले जुले पा के बचे पिछले किसी ने ऐलान करता बंदा कलाक लाने लगा मैंने कोई डालिया ने आके लाया फिर मैं जेल च रहा भाजी नहीं तो अजकल तू खा पी कितों रहा गुजारा कितों कर रहा भाजी बस एक दोस्त ने माड़ा जहा ठगिया लुआता वा अवतारी टाइम पकौड़े पकौड़े लाई दे भाजी अच्छा हूं मैं एक गल दस तू इत ही रहना है तेन ये नहीं फायदा एक बंदा पंजावां दे पकौड़े लै गया मुड़ के मार के छापर भी खिंच लिया वापस मकड़िया कि पुराने घर चाहे जाले लगे होंगे फिल कर ला अंदर भाजी नहीं ऐदा नहीं हुंदा इहदा बकायदा एक सिस्टम हुंदा ऑनलाइन मैं मंगाने पैने परचेज करने पैने भाजी मैं एक पार्क दे विच सीगा एक बच्चा गुआचिया कहना वो मेरी मामा उनको बुला के ले मामा दूर सी मैं जाले नहीं खिंचना इंज करके मैं मामा जाला मारिया जाला इतने बजा भाजी मैं वालदा उन्होंने खिंचन लगा दुपट्टा खिंचा गया वो कहनी इन्हें मेरी इज्जत में हाथ पाया भाजी मैं उत्थे कुट पई तू बेवकूफा भी तू इदा खिंचन तू जाके बुला लिया फैसला कर लिया हाँ जी मैं एक फिल्म देखी तू ट्रेन रोकदा ऐ करके पूरी तेरी बरादरी की है तेरा मैं कितने रिश्ता करा दिंदा है ओ नहीं नहीं यार असि सरोए हैं जी यार लिबास जरा स्पेशल लिबास आगे पछाने नहीं जाते काम वाले कपड़े है जी इन्हें समोसे पकौड़े लाए एक बंदा चोरी करके जान लगा इन्हें ऐ करके उन्हें जाला मारिया उन्हें जाला कट के दौड़ ला भाजी तुसी यकीन मानो इत्थे लोकी मेरे इन्ना चेहरा करते
ਬੰਦਾ ਆਇਆ ਆਪਣੇ ਇੰਨੇ ਕੁ ਬੱਚਿਆਂ ਨੂੰ ਲੈ ਕੇ, ਕਹਿੰਦਾ ਯਾਰ ਸਪਾਈਡਰਮੈਨ ਚੁੱਪ ਨਹੀਂ ਕਰਦਾ, ਜਾਲੇ ਕੱਢ ਕੇ ਦਿਖਾਈ, ਮੈਂ ਥੋੜੇ ਜਿਹੇ ਕੱਢੇ, ਕਹਿੰਦਾ ਹੋਰ ਕੱਢ ਕੇ ਦਿਖਾਈ, ਮੈਂ ਥੋੜੇ ਜਿਹੇ ਕੱਢੇ, ਉਹਨੇ ਮੈਨੂੰ 20 ਰੁਪਏ ਦਿੱਤੇ, ਮੇਰੇ ਸਾਰੇ ਜਾਲੇ ਮੁੱਕ ਗਏ ਥੋੜੇ ਥੋੜੇ ਕਰਕੇ, ਇੰਨਾ ਗੰਦ ਪੈ ਗਿਆ ਉੱਥੇ ਜਾਲਿਆਂ ਦਾ, ਰੁਪਈਆ 20 ਦੇ ਗਿਆ ਇਹ ਤੇ ਵਿਚਾਰਾ, ਇੰਨਾ ਇੱਥੇ ਮੁਫਲਸ ਹੋ ਗਿਆ ਆਪਣੇ ਜਾਲੇ ਬਾਲ ਬਾਲ ਖਾਣ ਡਿਆ ਤੇ ਜਾਲਿਆਂ ਤੇ ਨਮਕ ਪਾ ਕੇ ਖਾਣ ਡਿਆ। ਪੰਘੂੜੇ ਤੋਂ ਮੈਂ ਥੱਲੇ ਆਉਣਾ ਸੀਗਾ, ਉਹ ਮੈਂ ਉੱਪਰੋਂ ਡੋਲੀ ਤੋਂ ਥੱਲੇ ਆਉਣ ਲੱਗਾ, ਜਮਾਈ ਕਹਿੰਦੀ ਨੇ ਮੇਰਾ ਕਾਂਟਾ ਲਾਇਆ ਵਾ। ਪਾਕਿਸਤਾਨ ਚ ਆਇਆ ਪਤਾ ਤੇ ਲੱਗੇ ਨਾ ਬਈ ਤਾੜੀ ਮਾਰਨੀ ਜੇ ਸਾਰਿਆਂ ਨੇ। ਕੌਣ ਹੈ? ਇਹ ਕਿਸੇ ਦੀਆਂ ਤਸਵੀਰਾਂ ਤੂੰ ਬਣਾ ਕੇ ਦਿੱਤੀਆਂ, ਉਹ ਤੇਰੇ ਮਗਰ ਚੜੇ ਆ ਤੇ ਉਹਨਾਂ ਕੋਲ ਲੁਕਦਾ ਫਿਰ ਰਿਹਾ। ਇਹ ਕਿੱਥੋਂ ਲੈ ਕੇ ਆਇਆ? ਤੇ ਮੈਂ ਵਰਤੀ ਲਈ ਸੀ, ਮੈਂ ਕਿਹਾ ਚੱਲ ਸ਼ੁਕਰ ਮੇਲਾ ਕਰਦੇ ਆ ਜੀ। ਦੇਖੋ ਭਾਜੀ ਸਿੱਧਾ ਖੜਾ ਹੋ, ਆ ਢਿੱਡ ਵੇਖੋ ਜੀ ਸਪਾਈਡਰ ਮੈਨ ਹਰ ਜਾਈ ਤੂੰ ਮੇਰੀ ਅੱਖੀਆਂ ਹਵਾਲੇ।